नमस्कार, चमक दे सितारे प्रोग्राम तुहाडा स्वागत है। मैं दविंदर वर्मा। डेट ऑफ बर्थ ते टाइम तुरंत तुहाडी समस्या दा हल। जदों किसी दी फोन कॉल लगदी, टीवी दी वॉल्यूम घट रखनी, टीवी तो दूर रहना। हैलो। हेलो। हाँ जी, हाँ जी, सत श्री अकाल जी। पंडित जी, सत श्री अकाल। वीर जी, 8 नवंबर 8 नवंबर 1996 जन्म दा टाइम 1:30 बजे दा जी। रात का दिन का? दोपहर का जी। हाँ जी, की पूछना चाहते हो? हाँ जी, मेरा बाहर ना स्कूल में कदों बनूंगा जी। केड़ी जगह तो बोल दे हो? हाँ जी, अभी बोल दे कोकरी रहेंगे आप तो। हेलो। एक मिनट वीर जी, एक सेकेंड। हेलो। मैं कह जी एक मिनट रुको, हाँ जी, हले किते बाहर जान दे पैसे ना पसा बैठियो, बाहर जान दे पैसे ना पसा बैठियो। हाँ जी, ध्यान रखियो। हाँ जी, ठीक है जी। पढ़े किना हो? पढ़े तो जी अभी मैं आईटीआई करी है ना, साल दी होगी जी। साल दी होगी। जो भी काम करना है मैनू आन के मिलना है, किसी नु पैसे नहीं देने। कोई बंदा कह दे मैं काम करा दूंगा, जेड़ा काम करना आपा हाथी करना है। नहीं, हाथी करना जी, मैं टूरिस्ट वीजा लाउनू कर देंगे। टूरिस्ट वीजा जेड़ा लान फिरदे हो, पहले नंबर ते ए है कि तुहाडे मैनू ये दसो कि लक च दर्द हो जांदा या गला जल्दी खराब हो जांदा है? गला ही। ठीक है जी। टूरिस्ट वीजा कित्थे दा लान फिरदे हो? कनेडा दा ही। अच्छा, सीधा लाना पहले नंबर ते है। हाँ जी। एक मेरी गल समझो। हाँ जी, तुहाडा काम पता की है? हाँ जी, कहिंदे तत्ता तत्ता खावांगे ते मुंह सड़ जूगा। हाँ जी, ते आपा कोई काम ऐसा नहीं करना जेड़ा आपा अपना रस्ता खराब हो जाए। हाँ जी, मैं ना जी, मैं आपके डैडी के बेस से लाना चाहना भी, जिम्मे गवर्नमेंट जॉब है ना डैडी की। अच्छा, मैं फैमिली के टूरिस्ट भी लाना चाहना, मेरी आईटीआई है साल दी पई है, तो मैं वो शो कर दूंगा। मेरी गल सुनो, तुहाडी वो शो कर दोगे पहले नंबर ते। पता की है, हाँ जी, जेड़े उत्ते विजिटर बैठे ना, वीजा देने वाले अफसर, हाँ जी, उन्होंने सारी दिहाड़ी अख घूमती है। हाँ जी, पहले तो तुसी जे सीधा ऐदा वीजा लेना, दो चार टूर लाओ, अच्छा घट जी, तो घट दो टूर, हाँ जी, ते घट तो घट 15 लाख रुपया खाते च। ठीक है जी, तुसी सोचोगे फैमिली मेंबर ला देने, सरकारी मुलाजम पापा हैगे ते अकाउंट दे विच 4 लाख रुपया पे वीजा ला दिए, हाँ ते जी, तुहानू पता है $8,000 दा बंदा की है उत्थे, हाँ जी, रेवड़ियां नहीं वट्टियां नहीं जांदियां। मेरे ना तो 6 लाख आई। मैं तुहानू दसदा जी, मैनू आण के मिलो एक बारी, जे हाँ सही जी, तरह काम करना है। हले अपने कोले अच्छा, वक्त पिया है, आप क्यों नहीं जल्दी पंगा लईए? आप आपका ठीक है सारा जी। सिस्टमैटिक काम करके पंगा लवेंगे। एक ये था मिल जूगा, हले थां तू हले बहुत टाइम माड़ा चलता पे, तड़ा मई तक अगले साल, ठीक है, मई तक का, लेकिन बाहर जान का योग बन जूगा। तुसी मैनू आण के मिलो, ठीक है जी, बैठ के मैं तुहाडा दिमाग खाऊंगा, ठीक है जी, ते नाले तुसी मेरा दिमाग खाइयो। ठीक है जी, ਤੁਹਾਨੂੰ ਮੈਂ ਅਤੇ ਪਤੇ ਦੀ ਗੱਲ ਦੱਸ ਦੂੰਗਾ ਕਿੱਦਾਂ ਬਾਹਰ ਜਾਈਦਾ, ਤੇ ਕੱਲ ਹੀ ਨਾ ਕਰੋ, ਤੇ ਕਿਸੇ ਤੋਂ ਕੋਲੇ ਪੈਸੇ ਨਾ ਪਸਾ ਬੈਠਿਓ। ਜੈ ਸ਼੍ਰੀ ਰਾਮ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਜੀ, 6ਵਾਂ ਮਹੀਨਾ 1976 ਆਈ ਡੇਟ ਆਫ ਬਰਥ। 6ਵਾਂ ਮਹੀਨਾ 1976 ਆਈ। ਤੇ ਤਰੀਕ ਕੌਣ ਦੱਸੂ? ਤਰੀਕ ਨੀ ਪਤਾ ਹੈਗਾ। 6ਵਾਂ ਮਹੀਨਾ ਪਤਾ ਖਾਲੀ? ਹਾਂਜੀ। ਅੱਛਾ ਜੀ, ਕੀ ਪੁੱਛਣਾ ਜੀ? ਉਹੀ ਘਾਟੇ ਪਈ ਜਾਂਦੇ ਜੀ, ਬਰਕਤ ਨੀ ਰਹਿੰਦੀ ਹੈਗੀ ਕਾਹਦੇ ਵਿੱਚ ਵੀ। ਕਿੰਨਵੀਂ ਵਾਰੀ ਫੋਨ ਲੱਗਿਆ ਤੁਹਾਡਾ? ਫੋਨ ਤੇ ਕਾਫੀ ਵਾਰ ਟਰਾਈ ਕਰਿਆ, ਮਹੀਨਾ ਹੋ ਗਿਆ ਟਰਾਈ ਕਰਦੇ ਆ। ਲੱਗਿਆ ਕਿੰਨੀ ਵਾਰੀ ਹੈ? ਲੱਗਿਆ ਜੀ 1 ਵਾਰੀ ਆ। ਦੂਜੀ ਵਾਰੀ? ਅੱਛਾ ਜੀ, ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਰੋਣੀ ਤੇ ਬੋਲਦੇ ਜੀ। ਪੁੱਠਾ ਦਿਮਾਗ ਜ਼ਿਆਦਾ ਚੱਲਦਾ, ਸਿੱਧਾ ਘੱਟ ਚੱਲਦਾ, ਹਰ ਚੀਜ਼ ਦੇ ਵਿੱਚ ਨੁਕਸਾਨ ਤੇ ਨੁਕਸਾਨ ਹੋਈ ਜਾਂਦਾ ਹੈ। ਹਾਂਜੀ, ਸਹੀ ਹੈ ਕਿ ਗਲਤ ਹੈ? ਸਹੀ ਹੈ ਜੀ। ਕੋਈ ਘਰ ਦੇ ਵਿੱਚ ਧਾਗਾ ਤਵੀਤ ਨਹੀਂ ਰੱਖਣਾ, ਘਰੇ ਧਾਗਾ ਤਵੀਤ ਪਿਆ ਆ ਤੁਹਾਡੇ। ਹਾਂਜੀ, ਦੂਸਰੇ ਨੰਬਰ ਤੇ ਲੋਹੇ ਦੀ ਗੋਲੀ ਲਾਰਾ ਕਰਕੇ ਰੱਖਣੀ, ਤੇ ਘਰ ਦੇ ਵਿੱਚ ਗਾਂ ਦੇ ਦੁੱਧ ਦਾ ਕਦੇ ਕਦੇ ਛਿੱਟਾ ਦੇਣਾ। ਠੀਕ ਹੈ। ਚਾਵਲ ਖਾਲੀ ਪਾਣੀ ਚ ਜਲ ਪ੍ਰਵਾਹ ਸੋਮਵਾਰ ਨੂੰ 1 ਵਾਰੀ ਕਰਨੇ।
ਠੀਕ ਹੈ। ਤੇ ਪਸ਼ਮ ਦੇ ਗੋਲੇ ਬਣ ਕੇ ਰੱਖਦੇ ਕਦੇ ਕਦੇ ਕਾਂ ਨੂੰ ਰੋਟੀ ਪਾਣੀ। ਇਹ ਸਿੰਪਲ ਉਪਾਏ ਕਰਨੇ ਆ ਤੁਸੀਂ। ਪਸ਼ਮ ਦੇ ਗੋਲੇ ਕਿਹਨੂੰ ਜੀ? ਪਸ਼ਮ ਦੇ ਗੋਲੇ ਖੋਲ ਦੇਣੇ ਆ, ਬੰਨ ਕੇ ਨਹੀਂ ਰੱਖਣੇ। ਅੱਛਾ ਜੀ, ਜੈ ਸ਼੍ਰੀ ਰਾਮ। ਹੈਲੋ, ਹੈਲੋ, ਜੈ ਸ਼੍ਰੀ ਰਾਮ। ਹਾਂਜੀ, ਡੇਟ ਔਰ ਟਾਈਮ ਦੱਸੋ ਜੀ। ਡੇਟ ਔਰ ਟਾਈਮ ਨਹੀਂ ਹੈਗਾ, ਮੇਰੇ ਪਾਪਾ ਹੈ, ਹੈਨੀ ਹੈ। ਡੇਟ ਔਰ ਟਾਈਮ ਹੈ ਨਹੀਂਗਾ? ਨਹੀਂ। ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਸਭਾਲ ਤੋਂ ਬੋਲਦੇ ਹਾਂ। ਤੁਸੀਂ ਆਪਦੇ ਬ੍ਰਦਰ ਦੀ ਡੇਟ ਔਰ ਦੇ ਦਿਓ। ਬ੍ਰਦਰ ਦੀ ਸਰ ਆਪਣੀ ਜਿਹੜਾ ਸਰ? ਨਹੀਂ ਜੀ। ਅੱਛਾ, ਬ੍ਰਦਰ ਦੀ ਹੈਗੀ ਹੈ ਪੰਡਿਤ ਜੀ, 30/9/2000। ਜਨਮ ਦਾ ਟਾਈਮ? ਜਨਮ ਦਾ ਟਾਈਮ ਸਵੇਰੇ 5 ਵਜੇ ਪੰਡਿਤ ਜੀ। ਹਾਂਜੀ, ਕੀ ਪੁੱਛਣਾ ਹੈ? ਪੰਡਿਤ ਜੀ ਕੰਮ ਕਰਦਾ ਪੁੱਛਣਾ ਸੀ, ਕੋਈ ਚੱਲਦਾ ਨੀ, ਡਾਊਨ ਜਿਹਾ ਹੋਇਆ ਰਹਿੰਦਾ। ਕੀ ਕਰਦੇ? ਕੀ ਹੈ? ਕਵਾੜ ਦਾ ਕੰਮ ਕਰਦੇ ਪੰਡਿਤ ਜੀ। ਤਰਤਾਲੀ ਦਿਨ ਲਗਾਤਾਰ ਨੀਲੇ ਜਾਂ ਜਾਮਨੀ ਕਲਰ ਦੇ ਫੁੱਲ ਜ਼ਮੀਨ ਦੇ ਵਿੱਚ ਦਬਾਣੇ ਆ, ਸੌਂਫ ਕਦੇ ਕਦੇ ਖਾਣੀ ਹੈ। ਸੂਰਜ ਨੂੰ ਜਲ ਦੇਣਾ ਕਦੇ ਕਦੇ, ਤੇ ਘਰ ਦੇ ਵਿੱਚ ਲੜਾਈ ਨਹੀਂ ਪਾਣੀ, ਲੜਾਈ ਨਹੀਂ ਰੱਖਣੀ ਤੇ ਲੜਨਾ ਨਹੀਂ। ਤੇ ਕੁਛ ਕੰਮ ਦੀ ਚੇਂਜਿੰਗ ਆਊਗੀ ਤੇ ਇੱਕ ਪੈਸਾ ਵਿਆਜੂ ਨਹੀਂ ਫੜਨਾ। ਤੇ ਜਨਵਰੀ ਦੇ ਮਹੀਨੇ ਦੁਆਰਾ ਤੁਸੀਂ ਮੈਨੂੰ ਪੁੱਛਣਾ, ਜਨਵਰੀ ਤੋਂ ਬਾਅਦ ਫਿਰ ਨੁਕਸਾਨ ਹੋਊਗਾ, ਇੱਕ ਵਾਰੀ ਕੰਮ ਚੱਲ ਪਊਗਾ। ਕੰਮ ਸ਼ੁਰੂ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ। ਕੰਮ ਦੇ ਹੁਣ ਹਾਲਾਤ ਪੁੱਛ ਲਓ, ਮੇਰੀ ਗੱਲ ਸੁਣ ਲਓ ਚੰਗੀ ਤਰ੍ਹਾਂ। ਕਿਸੇ ਵੀ ਬੰਦੇ ਦਾ ਕਿਸੇ ਤੌਰ ਤੇ ਕੋਈ ਕੰਮ ਹੈ ਨੀ। ਹਰ ਇੱਕ ਬੰਦਾ ਰੋਂਦਾ ਕਿ ਨਹੀਂ ਰੋਂਦਾ ਹਿੰਦੁਸਤਾਨ ਚ? ਹਰ ਇੱਕ ਬੰਦੇ ਨੂੰ ਇਹ ਹੋ ਗਿਆ ਵੀ ਸਾਡਾ ਬਣੂਗਾ ਕੀ। ਹਰੇਕ ਬੰਦਾ ਪਤਾ ਕੀ ਹੋਇਆ ਪਿਆ, ਜਿੱਦਾਂ ਕਿਸੇ ਪਿੰਡ ਦੇ ਵਿੱਚ ਡਾਕੂ ਨਹੀਂ ਆ ਜਾਂਦੇ ਤੇ ਸਾਰਾ ਕੁਛ ਲੁੱਟ ਕੇ ਲੈ ਜਾਂਦੇ ਆ, ਉਹ ਹਾਲ ਆਪਣੇ ਹਿੰਦੁਸਤਾਨੀਆਂ ਨਾਲ ਹੋ ਰਿਹਾ ਤੇ ਹੋ ਗਿਆ, ਤੇ ਹਲੇ ਇਹ ਨਹੀਂ ਪਤਾ ਅੱਗੇ ਕੀ ਲੁੱਟਿਆ ਜਾਊਗਾ। ਹਰ ਇੱਕ ਬੰਦਾ ਪਰੇਸ਼ਾਨ ਹੋਇਆ ਪਿਆ, ਕਿਸੇ ਨੂੰ ਕੋਈ ਰਸਤਾ ਨਹੀਂ ਸੁਝਦਾ, ਕਿਸੇ ਕੋਲੇ ਕੋਈ ਕਾਰੋਬਾਰ ਹੈ ਨੀ, ਅੱਗੇ ਚੱਲਣ ਦੀ ਉਮੀਦ ਹੈ ਨੀ। ਇਸ ਕਰਕੇ ਕੋਈ ਕਾਰੋਬਾਰ ਕਰਨਾ, ਜ਼ਿਆਦਾ ਪੈਸੇ ਨਹੀਂ ਲਾਣੇ, ਖਰਚੇ ਘਟਾ ਲਓ। ਕਿਸੇ ਕੰਮ ਚ ਜ਼ਿਆਦਾ ਪੈਸੇ ਨਹੀਂ ਲਾਣੇ, ਜੇ ਕੰਮ ਬਦਲਣਾ ਉਸੇ ਕੰਮ ਦੇ ਨਾਲ ਹੀ ਕੋਈ ਕੰਮ ਕਰ ਲਓ, ਜਿਸ ਚ ਕੁਛ ਲੱਗੇ ਨਾ। ਜੈ ਸ਼੍ਰੀ ਰਾਮ। ਹੈਲੋ, ਹਾਂਜੀ। 13/9/1970 13/9/1970 ਸਵੇਰੇ 8 ਵਜੇ ਦਿੱਲੀ ਜੀ। ਹਾਂਜੀ, ਕੀ ਪੁੱਛਣਾ ਚਾਹੁੰਦੇ ਹੋ? ਗੁਰੂ ਜੀ, ਇੱਕ ਤਾਂ ਆਪਣਾ ਕੰਮ ਕਾਰ ਵਾਸਤੇ ਇੱਕ ਮਕਾਨ ਬਾਰੇ ਸੋਚਦਾ ਸੀ ਬਣਵਾਉਣ ਵਾਸਤੇ, ਕਦੋਂ ਤੱਕ ਬਣ ਜਾਏਗਾ? ਕੰਮ ਕਾਰ ਦੀ ਸੈਟਿੰਗ ਨਹੀਂ। ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਲੁਧਿਆਣੇ ਤੋਂ ਜੀ। ਆਵਾਜ਼ ਤੁਹਾਡੀ ਬੜੀ ਜਾਨੀ ਪਛਾਨੀ ਜੀ ਲੱਗਦੀ ਹੈ। ਹਾਂਜੀ ਗੁਰੂ ਜੀ, ਮੈਂ ਕਿਹਾ ਤੁਹਾਡੀ ਆਵਾਜ਼ ਜਾਨੀ ਪਹਿਚਾਨੀ ਜੀ ਲੱਗਦੀ ਹੈ ਜੀ। ਨਹੀਂ ਗੁਰੂ ਜੀ, ਅੱਜ ਪਹਿਲੀ ਵਾਰੀ ਲੱਗਿਆ ਜੀ, ਬੜੀ ਦੇਰ ਦੀ ਟਰਾਈ ਕਰ ਰਿਹਾ ਸੀ। ਇਹ ਨਹੀਂ ਮੈਨੂੰ ਪਤਾ ਮੈਂ ਆਵਾਜ਼ ਕਿੱਥੇ ਸੁਣੀ ਹੈ, ਆਵਾਜ਼ ਸੁਣੀ ਲੱਗਦੀ ਹੈ। ਵੀਰ ਜੀ, ਕਿਸੇ ਵੀ ਪਹਿਲੀ ਗੱਲ ਤਾਂ ਇਹ ਹੈ ਕਿ ਕਦੋਂ ਵੀ ਕਦੇ ਕੋਈ ਚੀਜ਼ ਘਰੇ ਲਿਆਣੀ ਹੋਵੇ ਜਾਂ ਮਕਾਨ ਬਣਾਉਣਾ ਹੋਵੇ ਜਾਂ ਨਵੀਂ ਚੀਜ਼ ਲਿਆਓ, ਤੁਸੀਂ ਖੁਸ਼ੀ ਨਹੀਂ ਮਨਾਉਣੀ। ਜਦੋਂ ਖੁਸ਼ੀ ਮਨਾ ਲੈਂਦੇ ਤੁਹਾਡਾ ਨੁਕਸਾਨ ਹੋ ਜਾਂਦਾ। ਇੱਕ ਬਗੈਰ ਸੋਚੇ ਕੰਮ ਕਰਨਾ। ਵੀਰਵਾਰ ਤੋਂ ਵੀਰਵਾਰ ਛੋਲਿਆਂ ਦਾਲ ਧਾਰਮਿਕ ਸਥਾਨ ਤੇ ਦਾਨ। ਤੇ ਮਕਾਨ ਦੇ ਵਿੱਚ ਜੇ ਕੋਸ਼ਿਸ਼ ਕਰੋਗੇ ਤੇ ਚੱਕਾ ਥੱਲੀ ਤਾਂ ਕਰਨੀ ਪੈਣੀ ਆ ਕੁਛ ਨਾ ਕੁਛ। ਭਾਜੀ ਬਣਾਉਣਾ ਤਾਂ ਹੈਗਾ, ਪੈਸੇ ਫੜਨੇ ਪੈਣੇ ਆ, ਕੁਛ ਕਰਨਾ ਪੈਣਾ। ਹਾਂਜੀ, ਥੋੜੇ ਪਈਆ ਥੋੜੇ ਲੋਨ ਲੈ ਲਾਂਗੇ ਮੇਰੀ ਜੇ ਰਹਿ ਲਓ। ਹਾਂਜੀ ਹਾਂਜੀ, ਤਾਂ ਜਿੰਨੇ ਕੁ ਪੈਸੇ ਪਏ ਓਨੇ ਚ ਹੀ ਸਾਰ ਲਓ, ਵੱਧ ਨਾ ਬਣਾਓ। ਅੱਛਾ, ਲੋਨ ਨਹੀਂ ਚੱਕਣਾ। ਠੀਕ ਹੈ ਜੀ, ਕਿਉਂਕਿ ਤੁਹਾਡੇ ਹਾਲਾਤ ਮਾੜੇ ਹੋ ਜਾਣੇ ਆ। ਅੱਛਾ ਜੀ, ਆਪਾਂ ਹਾਲੇ ਕੁਛ ਨਹੀਂ ਕਰਨਾ, ਕਿਉਂਕਿ ਆਪਾਂ ਜਿਹੜਾ 2018 ਦਾ 8ਵੇਂ ਮਹੀਨੇ ਤੋਂ ਬਾਅਦ ਸਮਾਂ ਮਾੜਾ ਸ਼ੁਰੂ ਹੋਣਾ ਨਾ, ਆਪਾਂ ਪਹਿਲੇ ਉਹਦਾ ਧਿਆਨ ਰੱਖਣਾ। ਮੈਂ ਤੁਹਾਨੂੰ ਇੱਕ ਦੱਸੂਗਾ ਵੀ ਬਸ ਤੁਸੀਂ ਜਿੰਨੇ ਕੁ ਜਗ੍ਹਾ ਉਹਨੇ ਸਾਰ ਲਓ। ਠੀਕ ਹੈ ਜੀ। ਮਕਾਨ ਕਿਹੜੀ ਜਗ੍ਹਾ ਬਣਾਉਣਾ? ਲੁਧਿਆਣੇ ਬਣਾਉਣਾ ਜੀ। ਕਿਹੜੀ ਜਗ੍ਹਾ? ਲੁਧਿਆਣੇ ਆਪਣਾ ਜੀ ਆ ਜਾਂਦਾ ਨਾ, ਰਿਸ਼ੀ ਨਗਰ ਵਾਲੀ ਸਾਈਡ ਤੋਂ ਨਾ ਜਾਈਏ, DMC ਹੋਸਪਿਟਲ।
ਦੇਖੋ ਘੱਟ ਬਣਾ ਲਓ, ਠੀਕ ਹੈ ਜੀ, ਬੇਸ਼ੱਕ ਸਿੰਪਲ ਬਣਾ ਲਓ, ਬਾਅਦ ਚ ਲੱਗੀ ਜੂਗੇ ਪੈਸੇ ਆ ਜੂਗੇ ਤਾਂ, ਠੀਕ ਹੈ, ਪਰ ਆਪਾਂ ਲੋਨ ਨਹੀਂ ਲੈਣਾ। ਚਲੋ ਤੁਸੀਂ ਬਾਕੀ ਪੈਸੇ ਪਾਏ ਦੱਸ ਦਿਓ, ਰਾਹ ਪਾ ਦਿਓ, ਰਾਹ ਇਹ ਪਾਤਾ ਕਿ ਕੋਈ ਖੁਸ਼ੀ ਨਹੀਂ ਮਨਾਣੀ, ਠੀਕ ਹੈ ਜੀ। ਦੂਜੇ ਨੰਬਰ ਤੇ ਇਹ ਹੈ 43 ਦੇ ਨੀਲੇ ਜਾਮਨੀ ਫੁੱਲ ਜ਼ਮੀਨ ਚ ਦਬਨੇ, ਠੀਕ ਹੈ ਜੀ, ਤੇ ਲੋਨ ਆਪਾਂ ਚੱਕਣਾ ਨਹੀਂ ਹੋ, ਠੀਕ ਹੈ ਜੀ, ਤੇ ਰਸਤੇ ਤੁਹਾਡੇ ਇੱਕ ਵਾਰੀ ਤੁਸੀਂ ਇਹ ਕਰੋ ਕਿਉਂਕਿ ਜਿਹੜਾ 8ਵੇਂ ਮਹੀਨੇ ਤੋਂ ਬਾਅਦ ਟਾਈਮ ਮਾੜਾ ਸ਼ੁਰੂ ਹੋਣਾ ਹੈ ਨਾ, ਅੱਛਾ ਜੀ, ਅਗਲੇ ਸਾਲ ਇੱਕ ਵਾਰੀ ਆਪਾਂ ਥੋੜੇ ਜਿਹਾ ਪਾਏ ਉਦੋਂ ਕਰਾਂਗੇ, ਤੇ ਰੱਬ ਦੀ ਦਇਆ ਨਾਲ ਜੇ ਆਪੇ ਵੀ ਆਈ ਜਾਂਦੇ ਆਪਾਂ ਲਾਈ ਜਾਵਾਂਗੇ ਤਾਂ ਕੀ ਹੁੰਦਾ। ਚਲੋ ਠੀਕ ਹੈ, ਮੰਨ ਲਈ ਤੁਹਾਡੀ ਗੱਲ ਜੀ। ਤੇ ਇੱਕ ਤੁਸੀਂ ਜਦੋਂ ਵੀ ਮਕਾਨ ਬਣਾਉਣਾ ਹੈ, ਹਾਂਜੀ, ਖੋਦਣਾ ਹੈ, ਜਦੋਂ ਨੀਂਹ ਖੋਦਣੀ ਹੈ, ਠੀਕ ਹੈ ਜੀ, ਉਦੋਂ ਤੁਸੀਂ ਪੁੱਛ ਜਾਣਾ ਮਾੜਾ ਜਾ ਕੇ ਵੀ ਕਿੱਧਰੋਂ ਸ਼ੁਰੂਆਤ ਕਰਨੀ ਹੈ, ਠੀਕ ਹੈ ਜੀ, ਤੇ ਇੱਕ ਜਿੱਦਣ ਸ਼ੁਰੂਆਤ ਕਰਨੀ ਹੈ ਗੰਦੇ ਪਾਣੀ ਚ ਤੇਲ ਦੀ ਸ਼ੀਸ਼ੀ ਸ਼ੁਰੂ ਕਰ ਸਿੱਟ ਕੇ ਫਿਰ ਸ਼ੁਰੂ ਕਰਨਾ, ਗੰਦੇ ਪਾਣੀ ਚ ਸਰੋਂ ਦੇ ਤੇਲ ਦੀ ਬੰਦ ਸ਼ੀਸ਼ੀ ਸਿੱਟ ਕੇ ਸ਼ੁਰੂ ਕਰਨਾ। ਜੈ ਸ਼੍ਰੀ ਰਾਮ। ਹੈਲੋ, ਹੈਲੋ, ਹਾਂਜੀ ਸਰ, ਮੇਰਾ ਨਾਮ ਮੁਨੀਸ਼ ਹੈਗਾ, ਮੈਂ ਵਿਲੇਜ ਪਠਾਨਕੋਟ ਤੋਂ ਬੋਲ ਰਿਹਾ, ਫਿਰੋਜ਼ਪੁਰ ਜ਼ਿਲ੍ਹਾ ਪਠਾਨਕੋਟ ਤੋਂ ਬੋਲ ਰਿਹਾ। ਹਾਂਜੀ ਹਾਂਜੀ ਸਰ, ਮੈਂ ਪੁੱਛਣਾ ਸੀ ਕੁਛ ਆਪਣੇ ਬਾਰੇ। ਡੇਟ ਔਰ ਟਾਈਮ ਦੱਸੋ। ਡੇਟ ਹੈ ਸਰ ਮੇਰੀ 1983 ਅਗਸਤ ਮਹੀਨਾ 27 ਤਰੀਕ। ਅਗਸਤ ਮਹੀਨਾ 27 ਤਰੀਕ 1983 ਜਨਮ ਦਾ ਟਾਈਮ? ਹਾਂਜੀ, ਦਿਨ ਦਾ 3:15। ਕੀ ਪੁੱਛਣਾ ਚਾਹੁੰਦੇ ਹੋ? ਸਰ ਮੇਰਾ ਕੰਮ ਕੁਛ, ਮੇਰਾ ਛੋਟਾ ਜਿਹਾ ਡੇਅਰੀ ਦਾ ਕੰਮ ਹੈਗਾ, ਤੇ ਸਰ ਸੋਰੀ ਸਰ 26 ਤਰੀਕ ਹੈਗੀ ਹੈ। ਕੋਈ ਨੀ, 26 ਕਰ ਦਿੰਦੇ ਹਾਂ ਜੀ। ਹਾਂਜੀ ਹਾਂਜੀ 26 ਹੈ। ਸਰ ਮੇਰਾ ਨਾ ਕੰਮ ਨੀ ਕੁਛ 2-3 ਮਹੀਨੇ ਤੋਂ ਚੱਲਦਾ ਪਿਆ, ਕੁਛ ਬਹੁਤ ਨੁਕਸਾਨ ਹੋਈ ਜਾਂਦਾ ਪਿਆ, ਕੁਛ ਦੇਖੋ ਕੀ ਚੱਲਦਾ ਪਿਆ, ਕੁਛ ਖਰਾਬੀ ਚੱਲਦੀ ਪਈ ਹੈ। ਮੱਛਲੀਆਂ ਨੂੰ ਆਟਾ ਪਾਣਾ ਕਦੇ ਕਦੇ, ਹਾਂਜੀ, ਤੇ ਇੱਕ ਹਰੀ ਮੂੰਗੀ 2-3 ਵਾਰੀ ਦਾਨ ਦੇਣੀ ਬੁੱਧਵਾਰ ਦੇ ਬੁੱਧਵਾਰ। ਹਰੀ ਮੂੰਗੀ? ਹਾਂਜੀ, ਠੀਕ ਹੈ ਜੀ। ਚਾਂਦੀ ਦਾ ਬਗੈਰ ਜੋੜ ਤੋਂ ਛੱਲਾ ਪਾਣਾ, ਤੇ ਕਾਂ ਨੂੰ ਰੋਟੀ ਪਾਣੀ ਕਦੇ ਕਦੇ। ਕਾਂ ਨੂੰ? ਕਾਂ ਨੂੰ ਰੋਟੀ ਪਾਣੀ ਕਦੇ ਕਦੇ, ਹਾਂਜੀ, ਬਸ। ਕੋਈ ਦਿਨ ਵਾਰ ਨੀ ਹੈਗਾ, ਹਰੀ ਮੂੰਗੀ ਦਾ ਬੁੱਧਵਾਰ ਦਾ ਦਿਨ ਆ ਬਸ, ਠੀਕ ਹੈ ਜੀ। ਇਹ ਕਰ ਲੈ, ਤੇਰਾ ਇੱਕ ਨਾ ਮਨ ਤੇ ਕੰਟਰੋਲ ਰੱਖ, ਤੇਰੇ ਮਨ ਤੇ ਕੰਟਰੋਲ ਹੈ ਨੀ, ਗੁੱਸਾ ਬੜੀ ਜਲਦੀ ਆ ਜਾਂਦਾ। ਹਾਂਜੀ ਹਾਂਜੀ। ਦੂਜੇ ਨੰਬਰ ਤੇ ਘਬਰਾ ਜਾਂਦਾ। ਹਾਂਜੀ, ਉਹ ਤੇ ਹੋਈ, ਘਬਰਾ ਕੇ ਕੁਛ ਨੀ ਬੰਦਾ। ਹਾਂਜੀ, ਤਕਰੀਬਨ ਇੱਕ ਗੱਲ ਮੇਰੀ ਹਰ ਬੰਦਾ ਨੋਟ ਕਰ ਲੋ, ਜਦੋਂ ਵੀ ਕੋਈ ਦਿਨ ਤਿਉਹਾਰ ਨਿਕਲਦਾ ਹੈ, ਹਾਂਜੀ, ਉਸ ਤੋਂ ਬਾਅਦ ਮਹੀਨਾ 15 ਦਿਨ ਜ਼ਿਆਦਾ ਮੰਦਾ ਰਹਿੰਦਾ ਹੁੰਦਾ। ਇਹ ਗੱਲਾਂ ਆਪਾਂ ਭੁੱਲ ਜਾਂਦੇ ਕਿ ਨਹੀਂ ਭੁੱਲਦੇ? ਹਾਂਜੀ ਹਾਂਜੀ। ਤੇ ਦੂਜੇ ਨੰਬਰ ਤੇ ਜਦੋਂ ਦਸੰਬਰ ਚੜ੍ਹਦੀ ਹੈ, ਹਾਂਜੀ, ਸਮਝ ਲਓ ਕਿ 10 ਦਸੰਬਰ ਤੋਂ ਲੈ ਕੇ, ਹਾਂਜੀ, ਤੇ 4-5 ਫਰਵਰੀ ਤੱਕ, ਹਾਂਜੀ, ਬਹੁਤ ਜ਼ਿਆਦਾ ਕੰਮ ਦਾ ਮੰਦਾ ਰਹਿੰਦਾ। ਹਾਂਜੀ, ਕਿਉਂਕਿ ਇੱਕ ਤਾਂ ਉਦੋਂ ਦਿਨ ਛੋਟੇ ਹੋ ਜਾਂਦੇ ਹੈ, ਹਾਂਜੀ, ਦੂਜੇ ਨੰਬਰ ਤੇ ਸਾਰੇ ਤਿਆਰ ਹੋ ਕੇ ਜਾਂਦੇ ਹੈ, ਹਾਂਜੀ, ਤੇ ਕੰਮ ਕਾਰ ਜਮਾ ਉੱਡ ਜਾਂਦਾ। ਹਾਂਜੀ ਹਾਂਜੀ, ਸਹੀ ਹੈ ਕਿ ਗਲਤ ਹੈ? 12-11 ਵਜੇ ਦਿਨ ਚੜਿਆ, 4 ਵਜੇ ਖਤਮ ਹੋ ਗਿਆ। ਹਾਂਜੀ ਹਾਂਜੀ, ਤੇ ਇਹ ਚੀਜ਼ਾਂ ਆਪਾਂ ਨੋਟ ਨਹੀਂ ਕਰਦੇ। ਬਾਕੀ ਸਹੀ ਮਹੀਨੇ ਵਿੱਚ ਆਪਦੇ ਹੁਣ ਖਰਚੇ ਘਟਾਓ ਜਿੱਦਾਂ ਘਟਾਏ ਜਾਂਦੇ। ਹਾਂਜੀ, ਜੈ ਸ਼੍ਰੀ ਰਾਮ। ਤੇ ਸਰ, ਹੈਲੋ, ਹਾਂਜੀ ਪੰਡਿਤ ਜੀ, ਆਪਣੀ ਬੇਟੀ ਦਾ ਪੁੱਛਣਾ ਸੀ। ਡੇਟ ਔਰ ਟਾਈਮ ਦੱਸ ਦਿਓ। 19 ਨਵੰਬਰ 1991, ਤੇ ਟਾਈਮ ਹੈਗਾ ਸਵੇਰ ਦਾ 4:15। ਸਵੇਰ ਦਾ ਕਿੰਨੇ ਵਜੇ ਦਾ ਟਾਈਮ ਹੈ ਜੀ? 4:15। 4:15 ਤੇ ਆਪਣਾ 4:15 ਤੇ ਸਨ ਕਿਹੜਾ ਦੱਸਿਆ? 1991। ਹਾਂਜੀ, ਕੀ ਪੁੱਛਣਾ ਚਾਹੁੰਦੇ ਹੋ? ਬਾਹਰ ਬਾਰੇ ਪੁੱਛਣਾ ਸੀ ਇਹਦਾ। 19-11 ਦੱਸਿਆ ਨਾ? ਹਾਂਜੀ। ਲੜਕਾ ਕਿ ਲੜਕੀ? ਲੜਕੀ। ਤੁਸੀਂ ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਅਸੀਂ ਫਲੋਰ ਤੋਂ। ਇਹ ਲੜਕੀ ਮੈਰਿਜ ਤੌਰ ਤੇ ਬਾਹਰ ਜਲਦੀ ਜਾਊਗੀ। ਅੱਛਾ ਜੀ। ਛੋਲਿਆਂ ਦੀ ਦਾਲ ਵੀਰਵਾਰ ਨੂੰ ਦਾਨ ਦੇਣੀ ਹੈ। ਅੱਛਾ ਜੀ। ਜਲਦੀ ਉੱਠਿਆ ਕਰੇ, ਨਹਾਉਣ ਤੋਂ ਪਹਿਲੇ, ਨਹਾਉਣ ਤੋਂ ਬਾਅਦ ਤੇਲ ਮਲਿਆ ਕਰੇ ਕਦੇ ਕਦੇ ਸਰੋਂ ਦਾ। ਅੱਛਾ ਜੀ। ਤੇ ਦਿਹਾੜੀ ਵਿੱਚ 2-3 ਵਾਰੀ ਸਿਰ ਬਾਹਿਆ ਕਰੇ ਤੇ ਮੂੰਹ ਧੋਇਆ ਕਰੇ। ਅੱਛਾ ਜੀ। ਤੇ ਇਹਦਾ ਬਾਹਰ ਜਾਣ ਦਾ ਯੋਗ ਬਣ ਜਾਊਗਾ। ਅੱਛਾ ਜੀ। ਚਿੰਤਾ ਨਹੀਂ ਕਰਨੀ। ਅੱਛਾ। ਤੇ ਲੜਕਾ ਹੀ ਲੱਭੋ ਤੁਸੀਂ।
ਲੜਕਾ ਤਾਂ ਰਿਸ਼ਤਾ ਇਹਦਾ ਕੀਤਾ ਹੈ, ਮੰਗਣੀ ਹੋਈ ਹੈ ਜੀ। ਬਸ ਫਿਰ ਭੇਜੋ, ਫਿਰ ਹੁਣ ਕੀ ਰਹਿ ਗਿਆ? ਅੱਛਾ ਜੀ, ਉਹ ਮੈਂ ਤਾਂ ਬਸ ਤੁਹਾਨੂੰ ਇਹ ਦੱਸਤਾ ਕਿ ਲੜਕੇ ਨਾਲ ਹੀ ਜਾਊਗੀ, ਇਕੱਲੀ ਜਾਣ ਦਾ ਯੋਗ ਹਲੇ ਹੈ ਨਹੀਂ। ਜੈ ਸ਼੍ਰੀ ਰਾਮ। ਮੈਂ ਇਹ ਦੱਸਣਾ ਚਾਹੁੰਦਾ, ਜਦੋਂ ਕਿਸੇ ਦਾ ਭੈਣ ਭਰਾ ਦਾ ਫੋਨ ਕਾਲ ਲੱਗਦੀ, ਟੀਵੀ ਤੋਂ ਦੂਰ ਰਹਿਣਾ। ਜਿੰਨੇ ਭੈਣ ਭਰਾ ਸਾਡਾ ਪ੍ਰੋਗਰਾਮ ਸੁਣ ਰਹੇ ਆ ਜਾਂ ਦੇਖ ਰਹੇ ਆ, ਮਿਲਣ ਦਾ ਸਮਾਂ ਸਾਡਾ ਸਵੇਰੇ 7 to 7 ਲੁਧਿਆਣੇ, ਬੱਸ ਅੱਡੇ ਦੇ ਕੋਲੇ, ਮਾਡਲ ਗ੍ਰਾਮ ਕੋਚਰ ਮਾਰਕੀਟ ਦੇ ਨੇੜੇ। ਹੈਲੋ। ਹੈਲੋ, ਹਾਂਜੀ, ਨਮਸਤੇ ਪੰਡਿਤ ਜੀ। ਨਮਸਕਾਰ ਜੀ। ਮੈਂ ਕਹਿ ਰਹੀ ਕਿ ਮੇਰੀ ਮੰਮੀ 2 ਮਹੀਨੇ ਹੋ ਗਏ ਕਮ ਸੇ ਕਮ ਬਿਮਾਰ ਪੜੀ ਵੀ ਹੈ, ਦਵਾਈ ਨਹੀਂ ਲੱਗ ਰਹੀ। ਕਿੱਥੋਂ ਬੋਲਦੇ ਹੋ? ਅਸੀਂ ਰੁੜਕਿਓ ਬੋਲਨੇ ਪਿਆ। ਰੁੜਕਿਓ? ਹਾਂਜੀ। ਮੈਨੂੰ ਡੇਟ ਆਫ ਟਾਈਮ ਦੱਸੋ। ਅੰਗੀ ਡੇਟ ਆਫ ਬਰਥ ਮੇਰੇ ਕੋ ਮਾਲੂਮ ਨਹੀਂ ਹੈ। ਫਿਰ ਉਮਰ ਉਨਕੀ ਹੋ ਗਈ 65 ਕੇ ਲਗਭਗ। ਇਦਾਂ ਕੁਛ ਨਹੀਂ ਪਤਾ ਲੱਗਣਾ। ਅੱਛਾ, ਤੁਹਾਨੂੰ ਆਣਾ ਪੈਣਾ ਕਿਸੇ ਬੰਦੇ ਨੂੰ ਮਿਲਣਾ ਪੈਣਾ। ਕਹਾਂ ਪੇ? ਲੁਧਿਆਣਾ। ਲੁਧਿਆਣਾ ਕਿਸ ਜਗ੍ਹਾ? ਬੱਸ ਅੱਡੇ ਕੇ ਪਾਸ, ਕੋਚਰ ਮਾਰਕੀਟ, ਸੰਪੂਰਨ ਕਲੋਨੀ। ਜਬ ਬੱਸ ਅੱਡੇ ਉਤਰੋਗੇ, ਰਿਕਸ਼ੇ ਵਾਲਾ ਹਰੇਕ ਬਤਾ ਦੇਗਾ ਆਪਕੋ। ਆਪਨੇ ਨਾਮ ਲੈਣਾ, ਦਵਿੰਦਰ ਵਰਮਾ ਜੀ ਕੇ ਪਾਸ ਜਾਣਾ, ਪੰਡਿਤ ਜੀ ਟੀਵੀ ਪੇ ਆਤੇ ਹੈਂ। ਅੱਛਾ, ਜੈ ਸ਼੍ਰੀ ਰਾਮ। ਠੀਕ ਹੈ। ਹੈਲੋ। ਹਾਂਜੀ ਪੰਡਿਤ ਜੀ, ਮੇਰਾ ਨਾਮ ਹਰਪ੍ਰੀਤ ਹੈ ਜੀ। ਡੇਟ ਆਫ ਟਾਈਮ ਦੱਸੋ। ਮੇਰਾ ਹੈਗਾ 12 March 1987। ਜਨਮ ਦਾ ਟਾਈਮ? ਜਨਮ ਦਾ ਟਾਈਮ ਨਹੀਂ ਪਤਾ ਜੀ। ਹਾਂਜੀ, ਕੀ ਪੁੱਛਣਾ ਚਾਹੁੰਦੇ ਹੋ? ਮੈਂ ਇਹ ਪੁੱਛਣਾ ਚਾਹੁੰਦਾ ਕਿ ਮੇਰੀ ਜੌਬ ਸੈਟਲਮੈਂਟ ਨਹੀਂ ਹੋ ਰਹੀ ਉਹਦੇ ਬਾਰੇ। ਵੀਰ ਜੀ, ਤੁਹਾਡੀ ਉਮਰ ਕਿੰਨੀ ਹੋ ਗਈ? ਮੇਰੀ 31 ਹੋ ਗਈ ਜੀ। ਜੋ ਤੁਸੀਂ 17 ਸਾਲਾਂ ਦੀ ਉਮਰ ਕ੍ਰੋਸ ਕੀਤੀ ਹੈ, ਤੁਸੀਂ ਪਰੇਸ਼ਾਨੀਆਂ ਪਰੇਸ਼ਾਨੀਆਂ ਅੱਜ ਤੱਕ ਚੱਲਦੇ ਆਉਂਦੇ ਹੋ। ਹਾਂਜੀ, ਬਹੁਤ ਜ਼ਿਆਦਾ। ਕਦੇ ਸੁੱਖ ਦਾ ਸਾਹ ਆਇਆ? ਅਜੇ ਤੱਕ ਤੇ ਆਇਆ ਨਹੀਂ ਜੀ। ਮੈਂ ਤਾਂ ਉਹੀ ਗੱਲ ਕਰਤੀ, ਨਹੀਂ ਤਾਂ ਮੈਂ ਤੁਹਾਨੂੰ 1 ਸਾਲ ਦਾ 2 ਸਾਲ ਦਾ ਗੈਪ ਦੱਸ ਦਿੰਦਾ। ਮੈਂ ਤਾਂ ਸਾਰਾ ਲਾਤਾ ਜਿੱਥੋਂ ਸ਼ੁਰੂ ਹੋਏ ਹੋ। ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਮੈਂ ਬੇਸਿਕਲੀ ਅੰਮ੍ਰਿਤਸਰ ਤੋਂ ਚੰਡੀਗੜ੍ਹ 'ਚ ਰਹਿ ਰਿਹਾ ਮੈਂ ਇਸ ਟਾਈਮ ਤੇ। ਦੇਖੋ, ਜੇ ਤਾਂ ਸਹੀ ਕੰਮ ਕਰਨਾ, ਜੇ ਤਾਂ ਤੁਸੀਂ ਕਹਿੰਦੇ ਮੈਨੂੰ ਅੱਖਾਂ ਪੂੰਝ ਦਿਓ ਤੇ ਮੈਂ ਪੂੰਝ ਦਿੰਦਾ, ਜੇ ਸਹੀ ਕੰਮ ਕਰਾਉਣਾ ਤੇ ਮੈਨੂੰ ਆਣ ਕੇ ਮਿਲੋ। ਤੇ ਆਹ ਸਾਲ ਤੁਹਾਡੇ ਤੇ ਹੋਰ ਮਾੜਾ ਚੜ ਗਿਆ। ਨਹੀਂ, ਮੇਰੀ ਜੌਬ ਸੈਟਿੰਗ ਹੋਏਗੀ ਫਿਰ ਕਿ ਨਹੀਂ? ਵੀਰ ਜੀ, ਤੁਹਾਨੂੰ ਆ ਕੇ ਮਿਲਣਾ ਪੈਣਾ। ਮੈਂ ਕੀ ਕਿਹਾ, ਪਹਿਲੀ ਗੱਲ ਤਾਂ ਇਹ ਹੈ ਕਿ ਤੁਹਾਡੇ ਤੇ ਆਹ ਸਾਲ ਜ਼ਿਆਦਾ ਮਾੜਾ ਚੜਿਆ। ਸਭ ਤੋਂ ਮਾੜਾ ਟਾਈਮ ਇਸ ਸਾਲ 'ਚ ਸ਼ੁਰੂ ਹੋਇਆ, ਤੁਹਾਡਾ 6 ਮਹੀਨੇ ਹੋ ਗਏ। ਕੋਈ ਜਲਦਬਾਜ਼ੀ ਨਹੀਂ ਕਰਨੀ, ਕਿਸੇ ਨਾਲ ਲੜਨਾ ਨਹੀਂ ਹੋ, ਕੋਈ ਜ਼ਿਆਦਾ ਤੇਜ਼ ਕੋਈ ਮੋਟਰਸਾਈਕਲ ਕਾਰ ਨਹੀਂ ਚਲਾਉਣੀ। ਠੀਕ ਹੈ ਜੀ। ਤੇ ਤੁਸੀਂ ਇੱਕ ਵਾਰੀ ਮੈਨੂੰ ਆਣ ਕੇ ਮਿਲੋ। ਠੀਕ ਹੈ ਜੀ, ਠੀਕ ਹੈ। ਹੱਲ ਤੁਹਾਡੇ ਕਾਫੀ ਹੋ ਜਾਣੇ, ਨਹੀਂ ਤਾਂ ਤੁਹਾਡੇ ਵਾਸਤੇ ਹਲੇ ਵੀ ਤਕਰੀਬਨ ਮੰਨ ਕੇ ਚੱਲੋ 43 ਸਾਲਾਂ ਤੱਕ ਇਹੀ ਹਾਲ ਰਹਿਣਾ ਆ। ਤੇ ਉਹ ਕੀ ਫਾਇਦਾ? ਪਰ ਜੇ ਕੁਛ ਜਦੋਂ ਮੈਨੂੰ ਮਿਲੋਗੇ, 15 ਦਿਨਾਂ 'ਚ ਤੁਹਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਊਗਾ ਕਿ ਵਾਕਈ ਫਾਇਦਾ ਹੋਇਆ ਕਿ ਨਹੀਂ। ਹੁਣ ਲੰਬੀ ਗੱਲ ਹੈ, ਮੈਂ ਟੀਵੀ ਤੇ ਬੈਠ ਕੇ ਤੁਹਾਡੇ ਨਾਲ ਇੰਨੀ ਲੰਬੀ ਗੱਲ ਨਹੀਂ ਕਰ ਸਕਦਾ, ਨਾ ਮੈਂ ਸਮਝਾ ਸਕਾਂ। ਠੀਕ ਹੈ ਜੀ, ਜੈ ਸ਼੍ਰੀ ਰਾਮ। ਓਕੇ। ਹੈਲੋ। ਹੈਲੋ, ਕੌਣ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਡੇਟ ਔਰ ਟਾਈਮ ਦੱਸੋ। 16 ਜਨਵਰੀ ਜੀ 1967। ਟਾਈਮ 12:30। 16 ਜਨਵਰੀ 1967। ਹਾਂਜੀ। ਟਾਈਮ ਜਨਮ ਦਾ? 12:30 ਦੀ ਜਨਮ ਦਾ। ਹਾਂਜੀ, ਕੀ ਪੁੱਛਣਾ ਚਾਹੁੰਦੇ ਹੋ? ਜਿਹੜੀ ਪ੍ਰੋਟੈਸਟ ਵੀ ਲਾਉਣ ਨੂੰ ਕਹਿੰਦੇ ਆ, ਦੇਸ਼ ਦਾ ਵੀ ਲੱਗ ਜੇ। ਕਿਹੜੀ ਜਗ੍ਹਾ ਦਾ? ਕੈਨੇਡਾ ਦਾ। ਉੱਥੇ ਕੌਣ ਹੈ ਤੁਹਾਡਾ? ਉੱਥੇ ਮੇਰੀ ਭਾਣਜੀ ਹੈ, ਭਤੀਜੀ ਆ। ਇਹ ਡੇਟ ਆਫ ਬਰਥ ਕਿਹਦੀ ਦਿੱਤੀ ਹੈ? ਆਪਣੀ ਦਿੱਤੀ ਹੈ। ਦੇਖੋ ਜੀ, ਸਹੀ ਪੁੱਛੋ ਤਾਂ ਅਪ੍ਰੈਲ ਤੋਂ ਬਾਅਦ ਲਾਓ, ਜਾਂ ਇੱਕ ਮਿੰਟ ਚੜ੍ਹਦੇ ਅਪ੍ਰੈਲ 'ਚ ਵੀ ਲਾ ਦਿਓ ਤਾਂ ਵੀ ਕੋਈ ਡਰ ਨਹੀਂ। ਤਿਆਰੀ ਕਰੀ ਬੈਠੇ ਸੀ। ਬਾ ਫਿਰ ਆਰਾਮ ਨਾਲ, ਇਹ ਨਾ ਹੋਵੇ ਕਿਤੇ ਨਹਾਤੀ ਧੋਤੀ ਰਹਿ ਜਾਂ ਤੇ ਨੱਕ ਤੇ ਮੱਖੀ ਬਹਿ ਜਾਵੇ। ਤੁਸੀਂ ਕੈਂਸਲ ਕਰ ਦੋ, ਕੋਈ ਦਿੱਕਤ ਨਹੀਂ ਹੈਗੀ, ਕਿਉਂਕਿ ਮੇਰੀ ਇੱਕ ਚੰਗੀ ਤਰ੍ਹਾਂ ਗੱਲ ਸੁਣ ਲਓ।
ਅੱਧੀ ਰਾਤ ਨੂੰ ਤੁਹਾਡੀ ਨੀਂਦ ਟੁੱਟ ਜਾਊਗੀ ਜਾਂ ਝਟਕਾ ਵੱਜੂਗਾ, ਕਦੇ ਕਦੇ, ਰੋਜ਼ ਨਹੀਂ। ਦੂਸਰੇ ਨੰਬਰ ਤੇ ਮਨ ਬੜਾ ਪਰੇਸ਼ਾਨ ਚੱਲ ਰਿਹਾ। ਦੇਖੋ ਜੇ ਤੁਹਾਡੀ ਭਾਂਜੀ ਬੈਠੀ ਹੈ ਤੇ ਉਹ ਬਾਅਦ ਚੋਂ ਵੀ ਰਾਹਦਾਰੀ ਭੇਜ ਦੂਗੀ, ਕੋਈ ਲੰਮੀ ਚੋੜੀ ਗੱਲ ਨਹੀਂ, ਕਿਉਂਕਿ ਤੁਹਾਡਾ ਟਾਈਮ ਮਾੜਾ ਚੱਲਦਾ ਪਿਆ। ਤੇ ਜੇ ਇੱਕ ਵਾਰ ਰਿਫਿਊਜ਼ ਹੋ ਗਿਆ ਦੁਬਾਰਾ ਵੀਜ਼ਾ ਨਹੀਂ ਲੱਗਣਾ, ਤੇ ਅਪ੍ਰੈਲ ਤੋਂ ਬਾਅਦ ਤੁਹਾਨੂੰ ਰਾਹਦਾਰੀ ਨਾ ਹੋਵੇ ਨਾ ਤੇ ਤਾਂ ਵੀ ਵੀਜ਼ਾ ਲੱਗ ਜਾਓ। ਅਪ੍ਰੈਲ ਦੇ ਸਟਾਰਟਿੰਗ ਅਪ੍ਰੈਲ ਚ ਲਾ ਦੋ, ਤੀਜਾ ਮਹੀਨਾ ਲੰਘਣ ਤੋਂ 27 ਤਰੀਕ ਤੇ ਲਾ ਦੋ। ਦੇਖੋ ਗੱਲ ਮੰਨਣੀ ਜਾਂ ਨਾ ਮੰਨਣੀ ਤੁਹਾਡੇ ਹੱਕ ਹੈ। ਮੈਂ ਤੁਹਾਨੂੰ ਇੱਕ ਦੱਸਦਾ, ਕੋਈ ਇੰਨੀ ਲੰਮੀ ਚੋੜੀ ਗੱਲ ਨਹੀਂ ਹੁੰਦੀ, ਪਰ ਤੁਹਾਡਾ ਟਾਈਮ ਨੀ ਵਧੀਆ ਚੱਲਦਾ ਪਿਆ। ਹੁਣ ਪਹਿਲੇ ਮੇਰੀ, ਹਾਂਜੀ, ਤੁਸੀਂ ਮੈਨੂੰ ਇੱਕ ਗੱਲ ਦੱਸੋ, 2015 ਦੇ ਅਪ੍ਰੈਲ ਤੋਂ ਬਾਅਦ ਤੁਸੀਂ ਪਰੇਸ਼ਾਨ ਹੋਈ ਜਾਂਦੇ ਹੋ ਕਿ ਨਹੀਂ? ਨਹੀਂ, ਮੈਂ ਤਾਂ ਨਹੀਂ ਕਦੇ ਸੋਚਿਆ ਪੰਤ ਜੀ ਇਹ ਕਹੀਏ। ਤੁਸੀਂ 2015 ਦੇ ਅਪ੍ਰੈਲ ਤੋਂ ਬਾਅਦ ਪਰੇਸ਼ਾਨ ਹੋ ਰਹੇ ਹੋ, ਤੇ ਨੰਬਰ ਤੋਂ ਹੁਣ ਜੇ ਨਹੀਂ ਸੋਚਿਆ, ਹਾਂਜੀ, ਤੇ ਨਵੀਆਂ ਚੀਜ਼ਾਂ 10 ਦਿਨ ਸੋਚ ਲਓ। ਹਾਂਜੀ, ਕਿਉਂਕਿ ਪਤਾ ਕੀ ਗੱਲ ਹੈ, ਕੋਈ ਲੰਮਾ ਚੌੜਾ ਟਾਈਮ ਹੈ ਨਹੀਂ ਹੈਗਾ ਵੀ ਜਿਹੜਾ ਬਹੁਤ ਜ਼ਿਆਦਾ ਲੇਟ ਹੈਗਾ ਵੀ ਆਪਾਂ ਇੰਨੀ ਜਲਦੀ ਜਾਣਾ ਹੈ। ਨਹੀਂ ਨਹੀਂ, ਇਹ ਤਾਂ ਕੋਈ ਆਪਾਂ ਤੋਂ ਕੋਈ ਨਹੀਂ। ਤੁਸੀਂ ਇੱਕ ਹਫਤਾ ਦੇਖੋ ਵੀ ਇੱਕ ਹਫਤੇ ਤੁਹਾਨੂੰ ਕਿੰਨੀ ਵਾਰੀ ਠੁੱਡਾ ਵੱਜਦਾ ਹੈ ਤੇ ਕਿੰਨੇ ਵਾਰੀ ਤੁਹਾਡਾ ਗੋਡਾ ਕਿਸੇ ਚੀਜ਼ ਦੇ ਨਾਲ ਟਕਰਾਉਂਦਾ ਹੈ। ਇਹ ਗੱਲ ਮੇਰੀ ਜੇ ਸੱਚੀ ਹੋਵੇ ਤਾਂ ਮੇਰੀ ਗੱਲ ਪੱਲੇ ਬਣਦੀ। ਬਸ ਮੋਟੇ ਜਿਹੇ ਤੁਹਾਨੂੰ ਮੈਂ ਐਗਜ਼ਾਮਪਲ ਦਿੱਤਾ। ਹੁਣ ਜੇ ਮੈਂ ਕਹਾਂ ਆਪਾਂ ਅਪਾਏ ਕਰੀਏ, ਅਪਾਏ ਵੀ ਜਿਹੜੇ ਕਰਨੇ ਪੈਣੇ ਆ ਉਹ ਵੀ ਔਖੇ ਅਪਾਏ ਆ, ਕੀ ਫਾਇਦਾ, ਆਪਾਂ ਟਾਈਮ ਕਿਹੜਾ ਜ਼ਿਆਦਾ ਰਹਿ ਗਿਆ। ਤੇ ਆਪਾਂ ਨਾਲੇ ਉੱਥੇ ਜਾ ਕੇ ਕੋਈ ਇਹ ਵੀ ਸ਼ਕੀਨ ਹੈ ਨੀ ਵੀ ਆਪਾਂ ਜਾ ਕੇ ਉੱਥੇ ਪੱਕੇ ਹੋਣਾ ਹੈ, ਆਪਾਂ ਤਾਂ ਆਪਦੇ ਘੁੰਮਣ ਹੀ ਜਾਣਾ ਹੈ, ਘੁੰਮਣ ਹੀ ਜਾਣਾ। ਪਰ ਟਾਈਮ ਮਾੜਾ, ਮੈਨੂੰ ਪਤਾ ਤੁਸੀਂ ਨਹੀਂ ਰਹਿਣਾ, ਪਰ ਟਾਈਮ ਮਾੜਾ ਹੈ। ਜੈ ਸ਼੍ਰੀ ਰਾਮ। ਹੈਲੋ, ਹਾਂਜੀ, ਡੇਟ ਔਫ ਟਾਈਮ ਦੱਸੋ। 8/2/1994 ਜੀ। ਇਧਰ ਹੀ ਨੌਕਰੀ ਮਿਲੂਗੀ ਜੀ ਕੋਈ? ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਜੈਤੋ ਤੋਂ ਜੀ। ਜੈਤੋ ਤੋਂ? ਹਾਂਜੀ। ਦੇਖੋ ਜੀ, ਬੱਚੇ ਤੇ ਜ਼ੋਰ ਲਾ ਦੋ, ਕੋਈ ਦਿੱਕਤ ਨਹੀਂ, ਬਾਹਰ ਚਲੇ ਜਾਊਗਾ। ਠੀਕ ਹੈ ਜੀ। ਇੱਥੇ ਵਾਲੇ ਚੱਕਰ 'ਚ ਨਾ ਆਪਾਂ ਰਹਿਣਾ। ਠੀਕ ਹੈ ਜੀ। ਇਹਨੂੰ ਕਹਿਣਾ ਇੱਕ ਤਾਂ ਕਦੇ ਕਦੇ ਚਾਕੂ ਨਾਲ ਪਾਣੀ ਕੱਟ ਕੇ ਪੀਣਾ ਹੈ। ਹਾਂਜੀ। ਤੇ ਇੱਕ ਗਲਾ ਮਲਣਾ ਕਦੇ ਕਦੇ ਇਹਨੇ ਸਰੋਂ ਦਾ ਤੇਲ ਲਾ ਕੇ। ਠੀਕ ਹੈ ਜੀ। ਤੇ ਇੱਕ ਇਸ ਮਹੀਨੇ ਤੇ ਇੱਕ ਅਗਲੇ ਮਹੀਨੇ ਹਰੀ ਮੂੰਗੀ ਧਾਰਮਿਕ ਸਥਾਨ ਤੇ ਦਾਨ ਦੇ ਦੇਵੇ। ਠੀਕ ਹੈ ਜੀ। ਤੇ ਕੋਈ ਦਿੱਕਤ ਨਹੀਂ, ਬਾਅਦ ਦੀ ਗੱਲ ਬਣ ਜਾਣੀ ਹੈ। ਠੀਕ ਹੈ ਜੀ। ਇੱਕ ਸਿੰਪਲ ਚਾਂਦੀ ਦਾ ਛੱਲਾ ਲੈ ਕੇ ਚੀਚੀ ਉਂਗਲੀ ਜਾਂ ਰਿੰਗ ਫਿੰਗਰ ਚ ਨਾਲ ਦੀ ਚ ਪਾ ਲਵੇ। ਠੀਕ ਹੈ ਜੀ। ਤੇ ਇਹਨੂੰ ਬਾਹਰ ਵਾਲੇ, ਹਾਂਜੀ, ਕੱਲਾ ਹੀ ਜਾ ਸਕਦਾ ਕਿ ਵੀ ਸ਼ਾਦੀ ਕਰਕੇ ਜਾਊਗਾ ਜੀ, ਐਂ ਵੀ ਪੁੱਛਣਾ ਸੀ। ਹੁਣ ਤੁਸੀਂ ਇਹਨੂੰ ਕੱਲੇ ਨੂੰ ਭੇਜੋ। ਠੀਕ ਹੈ ਜੀ। ਕੱਲੇ ਦਾ ਯੋਗ ਬੰਦਾ ਹੈ, ਜੇ ਸ਼ਾਦੀ ਵਾਲਾ ਯੋਗ ਹੈ ਫਿਰ ਅਗਲੇ ਸਾਲ ਦੇ ਇਹ ਨੀ ਪਤਾ 10ਵੇਂ ਮਹੀਨੇ ਜਾਊਗਾ, ਇਹ ਨੀ ਪਤਾ ਉਸ ਤੋਂ ਵੀ ਲੇਟ ਹੋ ਜਾਵੇ। ਠੀਕ ਹੈ ਜੀ। ਜੈ ਸ਼੍ਰੀ ਰਾਮ। ਠੀਕ। ਹੈਲੋ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪੰਡਿਤ ਜੀ, ਮੈਂ ਪਟਿਆਲੇ ਤੋਂ ਬੋਲ ਰਿਹਾ ਸੀ, ਆਪਣਾ ਮਨ ਮਾਜਰੇ ਤੋਂ। ਹਾਂਜੀ। ਮੇਰੀ ਸਿਸਟਰ ਹੈ ਜੀ, ਉਹਨਾਂ ਦੇ ਨਾ ਜੀ ਮੈਰਿਜ ਦੇ ਮੁੰਡਾ ਦੇਖਦੇ ਸੀਗੇ ਅਸੀਂ, ਤੇ ਉਹ ਮਤਲਬ ਰਿਸ਼ਤੇ ਬਾਰੇ ਗੱਲ ਕਰਦੇ। ਤੁਸੀਂ ਵੀਰ ਜੀ ਮੇਲ ਮਿਲਾਪ ਕਰਾਣਾ ਕਿ ਕੁੜੀ ਦੇ ਬਾਰੇ ਪੁੱਛਣਾ? ਆਪਦੀ ਕੁੜੀ ਬਾਰੇ ਜੀ। ਕੁੜੀ ਬਾਰੇ ਡੇਟ ਔਰਥ ਦਵੋ ਮੈਨੂੰ, ਬਸ ਡੇਟ ਔਰਥ ਬੋਲੋ। ਹੈਲੋ, ਡੇਟ ਔਰਥ ਦੱਸੋ। 25 ਫਰਵਰੀ। ਹਾਂਜੀ। 1992 ਜੀ। ਜਨਮ ਦਾ ਟਾਈਮ? ਰਾਤ ਨੂੰ 11 ਵਜੇ ਜੀ। ਰਾਤ ਨੂੰ 11 ਵਜੇ। ਕਿਹੜੀ ਜਗ੍ਹਾ ਦਾ ਜਨਮ? ਬਰਨਾਲਾ। ਲੜਕੀ ਦਾ ਟੇਵਾ ਮਿਲ ਕੇ ਸ਼ਾਦੀ ਕਰਨੀ ਹੈ, ਮੰਗਲੀਕ ਹੈਗੀ ਹੈ। ਅੱਛਾ, ਮੰਗਲੀਕ ਹੈ ਜੀ, ਟੇਵਾ ਮਿਲਾ ਕੇ। ਹਾਂਜੀ। ਬਾਕੀ ਇਹਦੇ ਵਿਆਹ ਦਾ ਯੋਗ ਤਿਆਰ ਹੈ।
ਕਦੇ ਕਦੇ ਦਹੀਂ ਮਲ ਕੇ ਨਾ ਲਿਆ ਕਰੇ। ਹਾਂਜੀ, ਤੇ ਤੰਦੂਰ ਆਪਾਂ ਘਰ ਦੇ ਅੰਦਰ ਕਿਤੇ ਵੀ ਨਹੀਂ ਲਗਾਉਣਾ, ਨਾ ਵਿਆਹ ਵੇਲੇ, ਨਾ ਵਿਆਹ ਤੋਂ ਬਾਅਦ, ਨਾ ਵਿਆਹ ਤੋਂ ਪਹਿਲੇ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਇਹਦਾ ਯੋਗ ਬੰਦਾ ਪਿਆ, ਜੇ ਲੜਕੇ ਦੀ ਡੇਟ ਆਫ ਬਰਥ ਹੈਗੀ ਹੈ ਤੇ ਮੈਨੂੰ ਤੁਸੀਂ ਦੱਸ ਦਿਓ। ਲੜਕੇ ਦੀ ਲੜਕਾ ਨਾ ਜੀ ਫੌਜ ਚ ਆਇਆ, ਉਹ ਦੇਖਦੇ ਪਏ ਸੀ। ਚਲੋ ਬਸ, ਇਹਦਾ ਯੋਗ ਬੰਦਾ ਪਿਆ, ਟੇਵਾ ਮਿਲਾ ਲਈਓ ਤੁਸੀਂ। ਜੈ ਸ਼੍ਰੀ ਰਾਮ। ਠੀਕ ਹੈ ਜੀ, ਠੀਕ। ਹੈਲੋ। ਹੈਲੋ, ਹਾਂਜੀ ਹਾਂਜੀ, ਨਮਸਕਾਰ ਪੰਡਿਤ ਜੀ। ਨਮਸਕਾਰ ਵੀਰ ਜੀ। ਪੰਡਿਤ ਜੀ, ਮੈਂ ਆਪਣੀ ਘਰ ਵਾਲੀ ਬਾਰੇ ਪੁੱਛਣਾ ਸੀ। ਡੇਟ ਔਰ ਟਾਈਮ ਦੱਸ ਦੋ ਵੀਰ ਜੀ। 15/4/1970 ਜੀ। 15/4/1970 ਜੀ। ਹੈਲੋ। 15/4/1970 ਹਾਂਜੀ। ਸਥਾਨ ਹੋਰ ਹੈ ਜੀ। ਟਾਈਮ ਜਨਮ ਦਾ ਦੱਸਿਓ। ਟਾਈਮ ਸ਼ਾਮ ਨੂੰ ਹੈ ਜੀ, 5 ਵਜੇ। ਹਾਂਜੀ, ਕੀ ਪੁੱਛਣਾ ਚਾਹੁੰਦੇ ਹੋ? ਇਹਦੀ ਸਿਹਤ ਨਹੀਂ ਠੀਕ, ਜਿਉਂ ਰਹੀ ਆ ਬਸ, ਇਹ ਸਾਰੀ ਜ਼ਿੰਦਗੀ ਖਤਮ ਹੋ ਗਈ। ਵਜ਼ਨ ਕਿੰਨਾ? ਵਜ਼ਨ ਇਹਨਾਂ ਦਾ ਵਜ਼ਨ ਬਹੁਤ ਘੱਟਾ ਜੀ, 40 ਕਿਲੋ ਹੈ ਜੀ। ਹੈਲੋ। ਕਾਲੇ ਮਾਂ ਧਾਰਮਿਕ ਸਥਾਨ ਤੇ ਦਾਨ ਦੇਣੇ ਆ ਸ਼ਨੀਵਾਰ ਵਾਲੇ ਦਿਨ। ਕਪੂਰ ਸੁੰਘਣਾ ਹੈ। ਕਪੂਰ ਸੁੰਘਣਾ ਜੀ। ਹਾਂਜੀ, ਦਿਹਾੜੀ ਵਿੱਚ ਘੱਟੋ ਘੱਟ 10 ਵਾਰੀ ਕਪੂਰ ਹੈ। ਹਾਂਜੀ, ਕਪੂਰ ਰੁਮਾਲ ਚ ਬੰਨ ਲਓ, ਲੀਰ ਚ ਬੰਨ ਲਓ, ਸੁੰਘੀ ਜਾਓ। ਠੀਕ ਹੈ ਜੀ। ਤੇ ਫੇਫੜੇ ਕਿੰਨੇ ਕੁ ਕਮਜ਼ੋਰ ਹੈ? ਫੇਫੜੇ ਦਾ ਵੀ ਕਮਜ਼ੋਰ ਹੀ ਹੈ ਜੀ, ਇਹਦੀ ਖਾਤਾ ਪਿੱਤਾ ਕੁਝ ਨਹੀਂ ਹਜਮ ਹੁੰਦਾ ਜੀ, ਦੋ ਆਪਰੇਸ਼ਨ ਹੋ ਗਏ ਸੀ ਇਹਦੇ। ਤੁਸੀਂ ਕੁਛ ਵੀ ਮਰਜ਼ੀ ਹੋਇਆ ਹੋਵੇ, ਇੱਕ ਪੀਲੀ ਸਰੋਂ 1 ਕਿਲੋ ਵਾਈਟ ਕੱਪੜੇ 'ਚ ਸਰਾਣੇ ਰੱਖਣੀ ਹੈ। ਦਹੀਂ ਦੇ ਵਿੱਚ ਸਰੋਂ ਦਾ ਤੇਲ ਮਲ ਕੇ, ਮੇਰੀ ਗੱਲ ਸੁਣੋ, ਦਹੀਂ ਦੇ ਵਿੱਚ ਸਰੋਂ ਦਾ ਤੇਲ ਮਿਕਸ ਕਰਕੇ ਸਰੀਰ 'ਤੇ ਮਲ ਕੇ ਨਹਾਉਣਾ ਹੈ। ਅਤੇ ਮੈਨੂੰ ਤੁਸੀਂ ਇਹ ਉਪਾਏ ਕਰਨ ਤੋਂ ਬਾਅਦ ਇੱਕ ਨਾਰੀਅਲ ਰੱਖ ਲਿਆ ਕਰੋ, 2-3 ਦਿਨ ਸਰਾਣੇ ਰੱਖ ਕੇ ਫਿਰ ਜਲ ਪ੍ਰਵਾਹ ਕਰ ਦਿਆ ਕਰੋ। ਅਤੇ ਫਿਰ ਤੁਸੀਂ ਮੈਨੂੰ ਹਫ਼ਤੇ 15 ਦਿਨ ਬਾਅਦ ਇੱਕ ਵਾਰੀ ਆ ਕੇ ਮਿਲਣਾ ਹੈ। ਇਹ ਅਪਾਏ ਕਰ ਦੋ ਤੇ ਇੱਕ ਨਮਕ ਵਾਲਾ ਪਾਣੀ ਸਰਾਣੇ ਰੱਖ ਕੇ ਤੇ ਰੋਜ਼ ਫਲੈਸ਼ ਡੋਲ ਦਿਆ ਕਰੋ। ਨਮਕ ਵਾਲਾ ਪਾਣੀ ਪਲਾਸਟਿਕ ਦੇ ਡੱਬੇ 'ਚ ਰੱਖ ਕੇ ਫਲੈਸ਼ ਡੋਲ ਦਿਆ ਕਰੋ, ਰਾਤ ਨੂੰ ਸਰਾਣੇ ਰੱਖੋ, ਸਵੇਰੇ ਡੋਲ ਦਿਆ ਕਰੋ। ਜੇ ਭੁੱਲ ਜਾਓ ਤਾਂ ਕੋਈ ਡਰ ਨਹੀਂ ਜੀ, ਜ਼ਿੰਦਗੀ ਸਾਡੇ ਤੇ ਖਤਮ ਹੋਈ ਸੀ ਵੀਰ ਜੀ। ਦੇਖੋ, ਮੈਂ ਜਿੰਨਾ ਕੁ ਤੁਹਾਡਾ ਫਾਇਦਾ ਕਰ ਸਕਦਾ, ਨਹੀਂ ਬਣਦੀ ਸੀ, ਕੁਛ ਵੀ ਨਹੀਂ ਹੁੰਦਾ। ਮੇਰੀ ਗੱਲ ਤਾਂ ਸੁਣ ਲਓ, ਹਾਂਜੀ, ਮੈਂ ਜੋ ਤੁਹਾਨੂੰ ਦੱਸੂਗਾ, ਹਾਂਜੀ, ਤੁਹਾਨੂੰ ਫਰਕ ਪਊਗਾ। ਜੇ ਤੁਹਾਨੂੰ ਫਰਕ ਪੈ ਜਾਏ, ਦਵਾਈਆਂ ਵੀ ਤਾਂ ਖਾਈ ਜਾਂਦੇ ਹੋ, ਦਵਾਈਆਂ ਦਾ ਪੰਡਿਤ ਜੀ ਸਾਰੀ ਸਾਰਾ ਵੇਚਿਆ ਸਾਡਾ ਤਾਂ, ਤੇ ਬਸ ਮੈਂ ਤੁਹਾਨੂੰ ਚੀਜ਼ਾਂ ਦੱਸੂਗਾ, ਤੁਹਾਡੇ ਹੱਲ ਹੋਣੇ ਸ਼ੁਰੂ ਹੋ ਜਾਣੇ ਆ। ਠੀਕ ਹੈ ਜੀ, ਜੈ ਸ਼੍ਰੀ ਰਾਮ। ਠੀਕ ਹੈ। ਹੈਲੋ। ਹੈਲੋ, ਹਾਂਜੀ, ਹਾਂ ਪੰਡਿਤ ਜੀ ਨਮਸਕਾਰ ਜੀ। ਨਮਸਕਾਰ ਜੀ। ਹਾਂ ਪੰਡਿਤ ਜੀ, ਮੈਂ ਬਰਨਾਲੇ ਤੋਂ ਬੋਲਦਾ ਜੀ, ਮੌਰ ਨਾਭਾ ਪਿੰਡ ਤੋਂ ਜੀ। ਡੇਟ ਔਰ ਟਾਈਮ ਦੱਸੋ। 84/3/11 ਜੀ। 84/3/11 ਸਰ, 84/3/11 ਜੀ। ਹਾਂਜੀ, ਹੁਣ ਮੈਨੂੰ ਇਹ ਦੱਸੋ, 11 ਤਰੀਕ ਲਿਖਾਂ ਕਿ ਮੈਂ 3 ਤਰੀਕ ਲਿਖਾਂ ਕਿ 84 ਦਾ ਸਨ ਹੋ ਗਿਆ? 1984 ਜੀ। 1984 ਤੇ ਮਹੀਨਾ ਕਿਹੜਾ ਹੈ? ਜਾਂ ਮਹੀਨਾ ਜੀ 11 ਤਰੀਕ ਹੈ ਜੀ। ਤੀਜਾ ਮਹੀਨਾ 11 ਤਰੀਕ। ਹਾਂਜੀ ਸਰ। ਹਾਂਜੀ ਹਾਂਜੀ ਹਾਂਜੀ। ਉਹ ਭਰਾਵਾ ਟੀਵੀ ਤੋਂ ਦੂਰ ਹੋ ਜਾ ਚਾਚਾ, ਨਹੀਂ ਤਾਂ ਤੂੰ ਉਹ ਬੋਲੀ ਜਾਊਗਾ। ਮੈਂ 2 ਮਿੰਟ ਬਾਅਦ ਚ, 15 ਸਕਿੰਟ ਦਾ ਫਰਕ ਹੈ ਮੇਰਾ ਬੋਲਣ ਦਾ ਤੇ ਇੱਥੋਂ ਬੋਲਣ ਦਾ, ਮੁੜ ਕੇ ਲੜ ਪਾਂਗੇ ਆਪਾਂ। ਟੀਵੀ ਤੋਂ ਪਾਸੇ ਹੋ ਜਾ 2 ਮਿੰਟ। ਪਾਸਿਆਂ ਜੀ, ਬਹੁਤ ਪਾਸਿਆਂ ਜੀ। ਜਨਮ ਦਾ ਟਾਈਮ ਦੱਸ। 84/3/11 ਜੀ। ਜਨਮ ਦਾ ਟਾਈਮ ਪੁੱਛਿਆ। ਜਨਮ ਦਾ ਟਾਈਮ ਤਾਂ ਪੰਡਿਤ ਜੀ ਪਤਾ ਨੀ ਜੀ ਮੈਨੂੰ। ਸਵੇਰੇ, ਸ਼ਾਮੀ, ਦੁਪਹਿਰੇ? ਨਾ, ਸੁਬਹ ਦਾ ਜੀ। ਬਸ ਠੀਕ ਹੈ। ਹਾਂਜੀ, ਕੀ ਪੁੱਛਣਾ ਹੈਗਾ? ਮੈਂ ਜੀ ਆਪਦੇ ਪੈਸੇ ਬਾਰੇ ਪੁੱਛਣਾ ਪੰਡਿਤ ਜੀ, ਮੇਰੇ ਕੋਲ ਪੈਸਾ ਬਹੁਤ ਜ਼ਿਆਦਾ ਆਉਂਦਾ ਜੀ, ਖੜਦਾ ਨੀ ਮੇਰੇ ਕੋਲ ਪੈਸਾ। ਮੇਰੇ ਕੋਲ ਜਮਾ ਕਰਾ ਜਾ ਕਰੋ, ਸਾਰੇ ਬਚ ਜੂਗੇ। ਠੀਕ ਹੈ ਜੀ। ਪਤਾ ਕੀ ਹੈ,
ਤੁਹਾਨੂੰ ਚੰਗੇ ਮਾੜੇ ਬੰਦੇ ਦੀ ਪਹਿਚਾਣ ਹੈ ਨੀ ਗੀ। ਠੀਕ ਹੈ ਜੀ। ਇੱਕ ਕਾਹਲੀ ਬੜੀ ਕਰਦੇ, ਇੱਕ ਕਿਸੇ ਦੀ ਨਿੰਦਿਆ ਚੁਗਲੀ ਨੀ ਕਰਦੇ? ਨਹੀਂ ਕਰਦੇ ਜੀ, ਨਹੀਂ ਕਰਦੇ ਜੀ। ਠੀਕ ਹੈ ਜੀ। ਇੱਕ ਤੁਹਾਡੇ ਪੈਸੇ ਫਸਦੇ ਬਹੁਤ ਹੈ, ਬਹੁਤ ਜ਼ਿਆਦਾ ਫਸਦੇ। ਹਾਂਜੀ ਪੰਡਿਤ ਜੀ, ਚਾਵਲ ਧਾਰਮਿਕ ਸਥਾਨ ਤੇ ਸੋਮਵਾਰ ਨੂੰ ਦੋ ਵਾਰੀ ਦਾਨ ਦੇਣੇ। ਠੀਕ ਹੈ ਜੀ। ਤੇ ਇੱਕ ਨਾ ਖੁੱਲੇ ਪੈਸੇ ਲੈ ਲੈਣੇ ਆ। ਠੀਕ ਹੈ ਜੀ। ਭਾਣ ਦੇ ਲੱਭ ਲੈਣੇ, ਭਾਣ ਦੇ ਪੈਸੇ। ਭਾਣ ਪਤਾ ਕਿਹਨੂੰ ਕਹਿੰਦੇ ਆ? ਹਾਂਜੀ, ਜਿਹੜੇ ਆਹ ਟੁੱਟੇ ਪੈਸੇ ਹੁੰਦੇ ਜੀ। ਕਿੰਨੇ? 94 ਜੀ। ਸਹੀ ਭਾਣ ਹੁੰਦੀ ਹੈ ਦੁੱਕੀ ਤਿੱਕੀ 94 ਧੇਲੀ। ਹਾਂਜੀ ਹਾਂਜੀ ਹਾਂਜੀ। ਰੁਪਈਏ ਤੋਂ ਬਾਅਦ ਭਾਣ ਖਤਮ ਹੋ ਜਾਂਦੀ ਹੈ, ਸਹੀ ਪੁੱਛੇ ਤਾਂ। ਠੀਕ ਹੈ ਜੀ। ਭਾਣ ਦਾ ਮਤਲਬ ਹੁੰਦਾ ਛੋਟੇ ਪੈਸੇ। ਠੀਕ ਹੈ ਜੀ। ਹੁਣ ਤਾਂ ਰੁਪਈਆ 20 ਦਾ ਵੀ ਚੱਲ ਪਿਆ, 10 ਦਾ ਵੀ ਚੱਲ ਪਿਆ, 5 ਦਾ ਵੀ ਚੱਲ ਪਿਆ, ਇਹ ਨਹੀਂ ਗਿਣੇ ਜਾਣੇ। ਠੀਕ ਹੈ ਜੀ। ਭਾਣ ਦੇ ਛੋਟੇ ਪੈਸੇ ਤੂੰ ਲੈ ਲੈਣੇ ਆ, ਇਹ ਰੁਮਾਲ ਦੇ ਵਿੱਚ ਬੰਨ ਕੇ ਆਪਦੀ ਜੇਬ 'ਚ ਰੱਖਣੇ ਆ। ਠੀਕ ਹੈ ਜੀ। ਠੀਕ ਹੈ ਜੀ। ਤੇ ਰੋਟੀ ਰਸੋਈ 'ਚ ਖਾਣੀ ਹੈ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਮੇਰੇ ਨਾਲ ਗੱਲ ਕਰੀ, ਕਿੰਨਾ ਫਾਇਦਾ ਹੋਇਆ ਤੇ ਰੋਟੀ ਰਸੋਈ ਖਾਣੀ, ਕਿਸੇ ਨੇ ਪੈਸਾ ਅੱਜ ਤੋਂ ਬਾਅਦ ਉਧਾਰਾ ਨਹੀਂ ਦੇਣਾ। ਓਕੇ ਜੀ। ਕੋਰਾ ਜਵਾਬ ਦੇ ਦੇਣਾ, ਜੈ ਸ਼੍ਰੀ ਰਾਮ। ਮੈਂ ਇਹ ਦੱਸਣਾ ਚਾਹੁੰਦਾ, ਜਿੰਨੇ ਭੈਣ ਭਰਾ ਸਾਡਾ ਪ੍ਰੋਗਰਾਮ ਦੇਖ ਰਹੇ ਜਾਂ ਸੁਣ ਰਹੇ ਆ, ਮਿਲਣ ਦਾ ਸਮਾਂ ਸਾਡਾ ਸਵੇਰੇ 7 ਤੋਂ 7 ਹੈ, ਖੁੱਲ੍ਹੀ ਅਪੁਆਇੰਟਮੈਂਟ ਹੈ, ਕੋਈ ਜ਼ਿਆਦਾ 5 ਮਿੰਟ ਤੋਂ ਵੱਧ ਟਾਈਮ ਨਹੀਂ ਲੱਗਦਾ, ਜਦੋਂ ਮਰਜ਼ੀ ਆ ਸਕਦੇ ਹੋ, ਫੋਨ ਕਰਕੇ ਫਿਰ ਵੀ ਆਓ, ਬੈਠੇ ਕਿ ਨਹੀਂ, ਹਲੇ 2-5-7 ਦਿਨ ਕੋਈ ਛੁੱਟੀ ਨਹੀਂ ਹੈਗੀ। ਅੱਜ ਸਾਡਾ ਪ੍ਰੋਗਰਾਮ ਸਮਾਪਤ ਹੋ ਰਿਹਾ, ਕੱਲ੍ਹ ਇਸੇ ਚੈਨਲ 'ਤੇ ਫਿਰ ਮਿਲਾਂਗੇ। ਅੱਜ ਸਾਨੂੰ ਦੋ ਇਜਾਜ਼ਤ। ਜੈ ਸ਼੍ਰੀ ਰਾਮ।